ันมันไม่ได้जीवन तो बेरंग खानी जब से छुआ यीशु तूने मुझे बदली है मेरी कहानी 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 मेरी कहानी। हमारी आज की गवाही की कहानी है भाई अमानत मसीह की, जो जिला गुरदासपुर के एक छोटे से गांव काश्तीवाल में रहते हैं, जिनका जन्म और 12वीं क्लास तक की शिक्षा गांव के ही सरकारी स्कूल में हुई। प्रार्थना पवन टीवी देख रहे सारे दर्शकों नूं मेरे वल्लों यीशु दी। मेरा नाम अमानत मसीह है, मैं पिंड काश्तीवाल तहसील बटाला और डिस्ट्रिक्ट गुरदासपुर का रहने वाला हाँ। मेरी मुढ़ली सिक्ख्या सरकारी प्रायमरी हाई स्कूल और प्लस टू की सिक्ख्या भी सरकारी प्रायमरी हाई स्कूल अलीवाल तो है। असी 6 भैन भरा हाँ, 6 भैन भरावां दे विचों मैं सब तो छोटा हाँ। मेरे फादर जी मेहनत मजदूरी करते सन। मेरे फादर की इच्छा सी कि मैं सब तो वध पढ़ा। मेरे घर के हालात चंगे ना होने के बावजूद भी मेरे फादर साहब का ये सुपना सी कि मैं अगे पढ़ा, और वो हर रोज़ खुदा दे अगे 2 टाइम प्रार्थना करते सन। मेरे भैन भरा जो खेतों में मेरे फादर साहब जी नाल काम करन जाते सन, तो घर के आर्थिक हालात जोड़े वो वधेरे चंगे नहीं सन, तो मेरी भी इच्छा बनती सी कि मैं भी उन्होंने नाल हाथ वटावं, पर उन्होंने कभी भी मेरे नाल किसी किस्म की जदरीस नहीं की है, ना ही मेरे फादर ने मैनू कभी कंपेल किया कि तू साडे नाल खेतों में काम करन लई जा, पर मैं अपनी मर्जी दे नाल ही जांदा सीगा। और जदों काम करदियां झोना लाउंदियां जां वाढ़ी करदियां कणक कटदियां मैं थक जांदा सी, तां लागे कोई दरख्त दी शान देख के मैं पढ़ना शुरू कर दिंदा सीगा। और इस पढ़न दे समय दे दौरान भी मेरे फादर जां मेरे भैन भरा किसी किस्म का कोई गिला जां कोई जिदरीस जड़ी सन मेरे नाल नहीं सी करदे। क्लास 2 करन तो बाद साढ़े मेरे फादर साहब का और वड्डे भरावां का यह सुपना सी कि मैं अगे हायर एजुकेशन वास्ते जावां, पर हालात जड़े इस किस्म के सन कि वो मेरी फीस जड़ी है जां दाखला जड़ा सी वो नहीं सी दे सकते, और दाखला ना देन दे कारण मेरी एडमिशन लेट हो गई। पर मेरे फादर साहब का भैन भरावां का पक्का विश्वास सी कि खुदा इहदे वास्ते कोई वसीला जां साधन जड़ा है वह प्रबंध करेगा। और इस समय के दौरान ही एक भले मनुख ने मेरी मदद की और मेरा BA की क्लास के दाखला हो गया। BA की क्लास के दाखले के समय दौरान जब मैं एडमिशन लई दाखला लिया तो उतों दिया माहौल देखा, विद्यार्थी जोड़े होंगे सन उन्होंने बड़े मेरे क्लासमेट जोड़े सन उन्होंने पहरावा बड़ा वधिया सीगा, वो ब्रांडेड कपड़े पाउंदे सन, वक्त वक्त तरह के अपने मन दियाँ जड़ियाँ छावां सन उन्हां दियाँ
ਔਰ ਉਹਨਾਂ ਵੱਲ ਵੇਖ ਕੇ ਮੇਰਾ ਵੀ ਕਈ ਵਾਰ ਧਿਆਨ ਜਿਹੜਾ ਸੀ ਉਹ ਅਟਰੈਕਟ, ਮੇਰਾ ਵੀ ਮੈਂ ਵੀ ਅਟਰੈਕਟ ਹੋ ਜਾਂਦਾ ਸੀਗਾ। ਪਰ ਮੈਂ ਕਦੇ ਵੀ ਆਪਣੇ ਘਰ ਦੇ ਆਪਣੇ ਫਾਦਰ ਸਾਹਿਬ ਨਾਲ ਜਾਂ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਚੀਜ਼ ਬਾਰੇ ਜਿੱਦ ਨਹੀਂ ਕੀਤੀ ਕਿ ਮੇਰੇ ਕੋਲ ਵਧੀਆ ਕੱਪੜੇ ਹੋਣਗੇ ਅਤੇ ਮੈਂ ਤਾਂ ਹੀ ਕਾਲਜ ਜਾਵਾਂਗਾ। ਔਰ ਇਸ ਸਮੇਂ ਦੇ ਦੌਰਾਨ ਜਦੋਂ ਮੈਂ ਕਾਲਜ BA ਕੀਤੀ 2000 ਤੋਂ 2003 ਦੇ ਵਿੱਚ, ਔਰ ਇਸ ਸਮੇਂ ਦੇ ਦੌਰਾਨ ਮੇਰੇ ਕੋਲ ਦੋ ਹੀ ਜਿਹੜੇ ਸਨ ਉਹ ਸੂਟ ਸਨ, ਔਰ ਇੱਕ ਬੂਟਾਂ ਦਾ ਜੋੜਾ ਸੀਗਾ, ਉਹਦੇ ਵਿੱਚ ਹੀ ਮੈਂ ਆਪਣਾ ਗੁਜ਼ਾਰਾ ਕੀਤਾ। ਆਉਣ ਜਾਣ ਵਾਸਤੇ ਕਾਲਜ ਦੇ ਵਿੱਚ ਮੇਰੇ ਕੋਲ ਕੋਈ ਖਾਸ ਕਿਸਮ ਦਾ ਕੋਈ ਸਾਧਨ ਨਹੀਂ ਸੀ। ਮੇਰੇ ਫਾਦਰ ਸਾਹਿਬ ਨੇ ਮੈਨੂੰ ਇੱਕ ਪੁਰਾਣਾ ਸਾਈਕਲ ਲੈ ਕੇ ਦਿੱਤਾ ਜਿਹਦੇ ਉੱਤੇ ਮੈਂ ਕਾਲਜ ਆਉਂਦਾ ਸੀ ਔਰ ਜਾਂਦਾ ਸੀ। ਔਰ ਇਸ ਗੱਲ ਦਾ ਮੈਨੂੰ ਕਿਸੇ ਕਿਸਮ ਦਾ ਵੀ ਖੁਦਾ ਦੇ ਅੱਗੇ ਕੋਈ ਗਿਲਾ ਨਹੀਂ ਸੀ ਕਿ ਮੇਰੇ ਕੋਲ ਸਾਈਕਲ ਹੈ ਜਾਂ ਦੂਸਰੇ ਬੱਚੇ ਜਿਹੜੇ ਹਨ ਉਹ ਵਧੀਆ ਕੱਪੜੇ ਪਾਉਂਦੇ ਹਨ ਜਾਂ ਵਧੀਆ ਸਾਧਨਾਂ 'ਤੇ ਆਉਂਦੇ ਹਨ। ਸੋ ਮੇਰਾ ਮਕਸਦ ਜਿਹੜਾ ਸੀ ਆਪਣੇ ਖੁਦਾ ਦੇ ਉਦੇਸ਼ ਨੂੰ, ਆਪਣੇ ਪਿਤਾ ਦੇ ਉਦੇਸ਼ ਨੂੰ ਪੂਰਿਆਂ ਕਰਨਾ ਸੀ, ਔਰ ਇਸ ਦੇ ਵਿੱਚ ਮੈਂ ਅੱਗੇ ਵੱਧਦਾ ਗਿਆ। ਪਰਮੇਸ਼ਵਰ ਮੇਰੇ ਹਰ ਤਰ੍ਹਾਂ ਦੇ ਪੜ੍ਹਾਈ ਦੇ ਲਈ ਹਰ ਤਰ੍ਹਾਂ ਦੇ ਇੰਤਜ਼ਾਮ ਕਰਦਾ ਗਿਆ ਔਰ ਮੈਂ ਅੱਗੇ ਵੱਧਦਾ ਗਿਆ। BA ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮੇਰਾ ਸੁਪਨਾ ਸੀ ਕਿ ਮੈਂ ਅੱਗੇ ਦੀ ਪੜ੍ਹਾਈ ਸ਼ੁਰੂ ਕਰਾਂ, ਪਰ BA ਦੇ ਜਿਸ ਤਰ੍ਹਾਂ ਮੈਨੂੰ BA ਦੇ ਵਿੱਚ ਐਡਮਿਸ਼ਨ ਲੈਣ ਦੇ ਵਿੱਚ ਆਰਥਿਕ ਪੱਖੋਂ ਜਿਹੜੀ ਸੀਗੀ ਉਹ ਪਰੇਸ਼ਾਨੀ ਹੋਈ। MA ਦੀ ਪੜ੍ਹਾਈ ਦੇ ਦੌਰਾਨ ਵੀ ਮੇਰੇ ਕੋਲ ਦਾਖਲੇ ਵਾਸਤੇ ਪੈਸੇ ਨਹੀਂ ਸਨ, ਔਰ ਇਸ ਸਮੇਂ ਦੇ ਦੌਰਾਨ ਮੇਰੇ ਵੱਡੇ ਭਰਾ ਨੇ ਕਿਸੇ ਕੋਲੋਂ ਵਿਆਜ 'ਤੇ ਪੈਸੇ ਲੈ ਕੇ ਮੈਨੂੰ ਮਤਲਬ ਵੀ ਮੇਰੀ ਐਡਮਿਸ਼ਨ ਕਰਵਾ ਦਿੱਤੀ। ਔਰ ਇਸ ਸਮੇਂ ਦੇ ਦੌਰਾਨ ਹੀ ਮੈਂ ਆਪਣੇ ਪੜ੍ਹਾਈ ਦੇ ਵਿੱਚ ਅੱਗੇ ਵੱਧਦਾ ਗਿਆ। ਮੇਰੇ ਕੋਲੋਂ ਪੜ੍ਹਾਈ ਪੂਰੀ ਕਰਨ ਵਾਸਤੇ ਕਈ ਵਾਰੀ ਕਿਤਾਬਾਂ ਵੀ ਨਹੀਂ ਸੀ ਲਈਆਂ ਜਾਂਦੀਆਂ, ਔਰ ਮੈਂ ਕਾਲਜ ਦੀ ਲਾਇਬ੍ਰੇਰੀ ਵਿੱਚ ਬੈਠ ਕੇ ਹੀ ਆਪਣੀ ਪੜ੍ਹਾਈ ਜਿਹੜੀ ਸੀ ਉਹ ਕਰਦਾ ਸੀ, ਲਾਇਬ੍ਰੇਰੀ ਦੀਆਂ ਕਿਤਾਬਾਂ ਹੀ ਵਰਤਦਾ ਸੀ। ਇੱਕ ਵਾਰ ਹਾਲਾਤ ਇਸ ਕਿਸਮ ਦੇ ਬਣ ਗਏ ਕਿ ਮੇਰੇ ਕੋਲੋਂ ਕੋਈ ਖਾਸ ਕਿਤਾਬ ਦਾ ਸਬਜੈਕਟ ਦੀ ਜਿਹੜੀ ਵਿਸ਼ੇ ਦੀ ਕਿਤਾਬ ਸੀ ਉਹ ਨਹੀਂ ਸੀ, ਔਰ ਜਿਹੜੀ ਲਾਇਬ੍ਰੇਰੀ ਦੇ ਵਿੱਚੋਂ ਮੈਨੂੰ ਕਿਤਾਬ ਮਿਲੀ ਉਹ ਪੁਰਾਣੀ ਸੀਗੀ, ਸਿਲੇਬਸ ਦੇ ਨਾਲ ਮੈਚ ਨਹੀਂ ਸੀ ਕਰਦੀ। ਔਰ ਮੈਂ ਖੁਦਾ ਦੇ ਅੱਗੇ ਬੇਨਤੀ ਕੀਤੀ ਕਿ ਘਰ ਦੇ ਹਾਲਾਤ ਜਿਹੜੇ ਹਨ ਸਾਡੇ ਉਹ ਸਿਖਾਵੇਂ ਨਹੀਂ ਹਨ, ਆਰਥਿਕ ਪੱਖੋਂ ਜ਼ਿਆਦਾ ਵਧੀਆ ਨਹੀਂ ਸਨ। ਸੋ ਮੈਂ ਪਰਮੇਸ਼ਰ ਅੱਗੇ ਬੇਨਤੀ ਕੀਤੀ ਕਿ ਪਰਮੇਸ਼ਰ ਤੂੰ ਹੀ ਹੁਣ ਇਹ ਇੰਤਜ਼ਾਮ ਜਿਹੜਾ ਹੈ ਕਰਨਾ ਹੈ, ਕਿਉਂਕਿ ਘਰਦਿਆਂ ਨੂੰ ਮੈਂ ਤੰਗ ਨਹੀਂ ਕਰ ਸਕਦਾ। ਔਰ ਇਸ ਸਮੇਂ ਦੇ ਦੌਰਾਨ ਹੀ ਸਾਡੇ ਕਾਲਜ ਦੇ ਵਿੱਚ ਕੋਈ ਮਸੀਹੀ ਕੰਪੀਟੀਸ਼ਨ ਹੋਇਆ, ਔਰ ਇਸ ਕੰਪੀਟੀਸ਼ਨ ਦੇ ਵਿੱਚ ਉਹਨਾਂ ਨੇ ਜਿਹੜੇ ਇਨਾਮ ਰੱਖੇ ਸਨ ਉਹਨਾਂ ਦੇ ਵਿੱਚ ਕੈਸ਼ ਪ੍ਰਾਈਜ਼ ਸੀਗਾ, ਔਰ ਮੈਂ ਉਸ ਖੁਦਾ ਦਾ ਨਾਮ ਲੈ ਕੇ, ਮੈਨੂੰ ਪਤਾ ਵੀ ਨਹੀਂ ਸੀ ਕਿ ਮਤਲਬ ਉਹਦੇ ਵਿੱਚ ਜਿਹੜਾ ਕੈਸ਼ ਦਾ ਜਿਹੜਾ ਇਹ ਇਨਾਮ ਦਿੱਤਾ ਜਾਏਗਾ, ਮੈਂ ਉਸ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ। ਔਰ ਉਹਨਾਂ ਨੇ ਬਾਅਦ ਵਿੱਚ ਇੱਕ ਲਿਖਤੀ ਟੈਸਟ ਲਿਆ, ਲਿਖਤੀ ਟੈਸਟ ਦੇ ਵਿੱਚੋਂ ਜਦੋਂ ਉਹਨਾਂ ਨੇ ਰਿਜ਼ਲਟ ਅਨਾਊਂਸ ਕੀਤੇ ਅਤੇ ਉਹਨਾਂ ਨੇ ਮੈਨੂੰ ਕੈਸ਼ ਦਿੱਤਾ ਇੱਕ ਲਿਫਾਫੇ ਦੇ ਵਿੱਚ ਪਾ ਕੇ, ਔਰ ਜਦੋਂ ਮੈਂ ਉਹ ਲਿਫਾਫਾ ਖੋਲ੍ਹਿਆ ਔਰ ਉਹਦੇ ਵਿੱਚ ਓਨਾ ਕੈਸ਼ ਸੀ ਜਿੰਨੇ ਦੀ ਉਹ ਕਿਤਾਬ ਜਿਹੜੀ ਸੀ ਉਹ ਆਉਣੀ ਸੀਗੀ, ਔਰ ਮੈਂ ਉਸੇ ਵੇਲੇ ਖੁਦਾ ਦਾ ਧੰਨਵਾਦ ਕੀਤਾ ਕਿ ਪਰਮੇਸ਼ਵਰ ਜੇ ਅਸੀਂ ਸਹੀ ਨੀਅਤ ਦੇ ਨਾਲ ਕੋਈ ਇੱਛਾ ਰੱਖਦੇ ਹਾਂ ਤਾਂ ਪਰਮੇਸ਼ਵਰ ਉਹਦੇ ਵਾਸਤੇ ਸਾਡਾ ਇੰਤਜ਼ਾਮ ਜਿਹੜਾ ਹੈ ਜ਼ਰੂਰ ਕਰਦਾ ਹੈ। MA ਪੰਜਾਬੀ ਦੀ ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਮੇਰਾ ਇਹ ਸੁਪਨਾ ਸੀ ਕਿ ਮੈਂ ਅੱਗੇ ਹਾਇਰ ਐਜੂਕੇਸ਼ਨ ਦੇ ਵਿੱਚ ਜਾਵਾਂ, MPhil ਕਰਾਂ, ਪਰ ਸਾਡੇ ਘਰ ਦੇ ਆਰਥਿਕ ਹਾਲਾਤ ਇੰਨੇ ਵਧੀਆ ਨਹੀਂ ਸਨ ਕਿ ਮੈਂ ਅਗਲੀ ਸਿੱਖਿਆ ਪ੍ਰਾਪਤ ਕਰ ਸਕਾਂ। ਮੈਂ ਆਪਣੇ ਹੁਣ ਘਰ ਵਾਲਿਆਂ ਦੇ ਨਾਲ ਕੋਈ ਮਦਦ ਕਰਨਾ ਚਾਹੁੰਦਾ ਸੀਗਾ, ਇਸ ਕਰਕੇ 10 ਸਾਲ ਵਿਸ਼ਨ ਆਰਮੀ ਸੀਨੀਅਰ ਸੈਕੈਂਡਰੀ ਸਕੂਲ ਦੇ ਵਿੱਚ ਮੈਂ ਐਜ਼ ਏ ਅਧਿਆਪਕ ਨੌਕਰੀ ਕਰ ਲਈ। ਔਰ ਇਸ ਸਮੇਂ ਦੇ ਦੌਰਾਨ ਹੀ ਮੇਰੇ ਵੱਡੇ ਬ੍ਰਦਰ ਨੂੰ
ਪੰਜਾਬ ਪੁਲਿਸ ਦੇ ਵਿੱਚ ਨੌਕਰੀ ਮਿਲ ਗਈ ਔਰ ਅਸੀਂ ਮੇਰੇ ਫਾਦਰ ਸਾਹਿਬ ਔਰ ਅਸੀਂ ਸਾਡਾ ਪੂਰਾ ਪਰਿਵਾਰ ਪਰਮੇਸ਼ਵਰ ਦੇ ਨਾਲ ਪ੍ਰਾਰਥਨਾਵਾਂ ਦੇ ਵਿੱਚ ਜੁੜਿਆ ਰਿਹਾ ਕਿ ਖੁਦਾ ਨੇ ਸਾਨੂੰ ਹੋਰ ਅੱਗੇ ਲੈ ਕੇ ਜਾਣਾ ਹੈ ਔਰ ਮੈਂ ਇਸ ਦੇ ਬਾਰੇ ਸੋਚਿਆ ਵੀ ਨਹੀਂ ਸੀ ਕਿ ਪਰਮੇਸ਼ਵਰ ਦੀਆਂ ਯੋਜਨਾਵਾਂ ਜਿਹੜੀਆਂ ਹਨ ਉਹ ਮੈਨੂੰ ਅੱਗੇ ਵਧਾਉਣ ਦੇ ਬਾਰੇ ਹਨ। ਜਿਸ ਸਮੇਂ ਦੌਰਾਨ ਮੈਂ ਅਧਿਆਪਕ ਦੀ ਨੌਕਰੀ ਕਰ ਰਿਹਾ ਸੀ ਮੇਰੇ ਮਨ ਦੇ ਵਿੱਚ ਇੱਛਾ ਪੈਦਾ ਹੋਈ ਕਿ ਮੈਂ ਅੱਗੇ ਹੋਰ ਪੜ੍ਹਨਾ ਹੈ ਕਿਉਂਕਿ ਜਿਸ ਕਿਸਮ ਦੀ ਉਹ ਨੌਕਰੀ ਸੀ ਉਸ ਕਿਸਮ ਦਾ ਮੇਰਾ ਉਦੇਸ਼ ਨਹੀਂ ਸੀ। ਮੈਂ ਅੱਗੇ ਉੱਚੇ ਅਹੁਦੇ 'ਤੇ ਜਾਂ ਉੱਚੀ ਸਿੱਖਿਆ ਪ੍ਰਾਪਤ ਕਰਕੇ ਇੱਕ ਵਧੀਆ ਅਹੁਦੇ 'ਤੇ ਐਜ ਏ ਪ੍ਰੋਫੈਸਰ ਕੰਮ ਕਰਨਾ ਚਾਹੁੰਦਾ ਸੀਗਾ ਔਰ ਇਸ ਸਮੇਂ ਦੇ ਦੌਰਾਨ ਹੀ ਪਰਮੇਸ਼ਵਰ ਨੇ ਮੇਰੀ ਇੱਛਾ ਨੂੰ ਪੂਰੀਆਂ ਕਰਨ ਦੇ ਲਈ ਮੇਰੇ ਭਰਾ ਨੂੰ ਨੌਕਰੀ ਜਿਹੜੀ ਸੀ ਉਹ ਮਿਲ ਗਈ ਔਰ ਸਾਡੇ ਆਰਥਿਕ ਹਾਲਾਤ ਕੁਝ ਸਖਾਵੇਂ ਹੋ ਗਏ। ਹੁਣ ਮੈਨੂੰ ਅਗਲੀ ਸਿੱਖਿਆ ਲੈਣ ਦੇ ਵਿੱਚ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਜਿਹੜੀ ਸੀ ਉਹ ਨਹੀਂ ਆਈ। 2007-08 ਦੇ ਵਿੱਚ ਮੈਂ ਬੇਰਿੰਗ ਯੂਨੀਅਨ ਕ੍ਰਿਸ਼ਚਨ ਕਾਲਜ ਬਟਾਲਾ ਦੇ ਵਿੱਚ ਐਜ ਏ ਅਸਿਸਟੈਂਟ ਪ੍ਰੋਫੈਸਰ ਅਪੁਆਇੰਟ ਹੋਇਆ ਔਰ ਕਾਲਜ ਦੇ ਵਿੱਚ ਮੇਰੇ ਨਾਲੋਂ ਜਿਹੜੇ ਟੀਚਰ ਸਨ ਉਹ ਸਾਰੇ ਵੱਧ ਕੁਆਲੀਫਾਈਡ ਸਨ। ਮੈਂ ਪਰਮੇਸ਼ਵਰ ਦੇ ਅੱਗੇ ਲਗਾਤਾਰ ਪ੍ਰਾਰਥਨਾ ਕਰਦਾ ਰਿਹਾ ਕਿ ਪਰਮੇਸ਼ਵਰ ਮੈਨੂੰ ਵੀ ਇਹਨਾਂ ਦੇ ਬਰਾਬਰ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ ਔਰ ਪਰਮੇਸ਼ਵਰ ਨੇ ਮੇਰੀ ਪ੍ਰਾਰਥਨਾ ਦਾ ਜਵਾਬ ਦਿੱਤਾ ਔਰ ਉਹ 2010 ਦੇ ਵਿੱਚ ਹੀ ਮੈਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਐਮਫਿਲ ਦੇ ਵਿੱਚ ਐਡਮਿਸ਼ਨ ਮਿਲ ਗਈ ਔਰ ਐਮਫਿਲ ਦੇ ਸਮੇਂ ਦੇ ਦੌਰਾਨ ਪਰਮੇਸ਼ਵਰ ਨੇ ਮੈਨੂੰ ਕਿਸੇ ਵੀ ਕਿਸਮ ਦੀ ਕੋਈ ਤੰਗੀ ਜਿਹੜੀ ਸੀ ਇਹ ਨਹੀਂ ਆਉਣ ਦਿੱਤੀ। ਮੇਰੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ ਔਰ ਇਸ ਤੋਂ ਬਾਅਦ ਪਰਮੇਸ਼ਵਰ ਨੇ ਮੇਰੇ ਲਈ ਵੱਡੀ ਉਪਲਬਧੀ ਦਿੱਤੀ ਕਿ ਮੇਰੀ PhD ਦੇ ਵਿੱਚ ਐਡਮਿਸ਼ਨ ਹੋ ਗਈ ਔਰ PhD ਦੇ ਵਿੱਚ ਐਡਮਿਸ਼ਨ ਹੋਣ ਦੇ ਨਾਲ ਮੈਂ ਖੁਦਾ ਦਾ ਬਹੁਤ ਧੰਨਵਾਦ ਕੀਤਾ ਕਿਉਂਕਿ PhD ਦੇ ਵਿੱਚ ਐਡਮਿਸ਼ਨ ਲੈਣਾ ਇੱਕ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਪ੍ਰਾਪਤੀ ਸੀਗੀ। ਮੇਰੇ ਨਾਲ ਜਿੰਨੇ ਵੀ ਵਿਦਿਆਰਥੀ ਪੜ੍ਹਦੇ ਸਨ ਉਹਨਾਂ ਦੇ ਸੰਬੰਧ ਬਹੁਤ ਜ਼ਿਆਦਾ ਵੱਡੇ ਲੋਕਾਂ ਦੇ ਨਾਲ ਸਨ ਸੋ ਉਹਨਾਂ ਦੀਆਂ ਫਰਮਾਇਸ਼ਾਂ ਮੇਰੇ ਨਾਲੋਂ ਵੱਡੀਆਂ ਸਨ ਔਰ ਉਹ ਫਰਮਾਇਸ਼ੀ ਤੌਰ 'ਤੇ ਉਹਨਾਂ ਨੂੰ ਐਡਮਿਸ਼ਨ ਮਿਲ ਗਈ ਪਰ ਮੇਰੀ ਕਿਸੇ ਕਿਸਮ ਦੀ ਕੋਈ ਫਰਮਾਇਸ਼ ਨਹੀਂ ਸੀ। ਮੇਰੀ ਫਰਮਾਇਸ਼ ਜਿਹੜੀ ਸੀ ਉਹ ਮੇਰੇ ਖੁਦਾ ਪ੍ਰਭੂ ਅੱਗੇ ਸੀਗੀ ਔਰ ਮੈਂ ਖੁਦਾ ਅੱਗੇ ਲਗਾਤਾਰ ਪ੍ਰਾਰਥਨਾ ਕਰਦਾ ਰਿਹਾ ਔਰ ਮੇਰੀ ਪਰਮੇਸ਼ਵਰ ਨੇ ਪ੍ਰਾਰਥਨਾ ਦਾ ਜਵਾਬ ਦਿੱਤਾ ਔਰ ਬਿਨਾਂ ਕਿਸੇ ਸਿਫਾਰਿਸ਼ ਦੇ ਹੀ ਪਰਮਾਤਮਾ ਨੇ ਖੁਦਾ ਨੇ ਮੇਰੀ ਜਿਹੜੀ ਹੈ PhD ਦੇ ਵਿੱਚ ਐਡਮਿਸ਼ਨ ਉਸ ਦੀ ਕਿਰਪਾ ਦੇ ਨਾਲ ਹੋ ਗਈ ਔਰ ਮੈਂ ਐਡਮਿਸ਼ਨ ਮਿਲਣ ਤੋਂ ਬਾਅਦ ਖੁਦਾ ਦਾ ਧੰਨਵਾਦ ਕੀਤਾ ਕਿ ਪਰਮੇਸ਼ਵਰ ਨੇ ਮੈਨੂੰ ਅੱਗੇ ਵਧਾਉਣ ਦੇ ਵਿੱਚ ਮੇਰੀ ਮਦਦ ਜਿਹੜੀ ਹੈ ਉਹ ਕੀਤੀ ਹੈ। PhD ਦੀ ਡਿਗਰੀ ਕੰਪਲੀਟ ਹੋਣ ਤੋਂ ਬਾਅਦ ਪਰਮੇਸ਼ਵਰ ਦੇ ਵਿੱਚ ਮੇਰਾ ਵਿਸ਼ਵਾਸ ਹੋਰ ਵੱਧਦਾ ਗਿਆ। ਪਰਮੇਸ਼ਵਰ ਵਿੱਚ ਮੇਰਾ ਵਿਸ਼ਵਾਸ ਉਦੋਂ ਹੋਰ ਵਧਿਆ ਜਦੋਂ 2011 ਦੇ ਵਿੱਚ ਮੇਰੀ ਸ਼ਾਦੀ ਇੱਕ ਕੈਥਲਿਕ ਪਰਿਵਾਰ ਦੀ ਲੜਕੀ ਨਾਲ ਹੋਈ ਔਰ ਉਸ ਦੇ ਨਾਲ ਮੈਂ ਕੈਥਲਿਕ ਚਰਚ ਦੇ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਸਾਡੇ ਚਰਚ ਦੇ ਜਿਹੜੇ ਪੈਰਿਸ ਪ੍ਰੀਸਟ ਹਨ ਫਾਦਰ ਤਕੜੀ ਜੀ ਉਹਨਾਂ ਦੇ ਨਾਲ ਮੇਰਾ ਰਾਬਤਾ ਕਾਇਮ ਹੋਇਆ। ਉਹਨਾਂ ਨੇ ਖੁਦਾ ਦੇ ਵਚਨ ਮੈਨੂੰ ਸੁਣਾਏ, ਖੁਦਾ ਦੀਆਂ ਗੱਲਾਂ ਨਾਲ ਮੈਨੂੰ ਜਾਣੂ ਕਰਵਾਇਆ ਔਰ ਮੇਰਾ ਵਿਸ਼ਵਾਸ ਇਸ ਚਰਚ ਦੇ ਵਿੱਚ ਹੋਰ ਵੀ ਵੱਧ ਗਿਆ। ਮੈਂ ਆਪਣੇ ਧਰਮ ਪਤਨੀ ਦੇ ਨਾਲ ਚਰਚ ਵਿੱਚ ਲਗਾਤਾਰ ਆਉਣਾ ਸ਼ੁਰੂ ਕਰ ਦਿੱਤਾ ਔਰ ਉਸ ਚਰਚ ਦੇ ਵਿੱਚ ਆ ਕੇ ਮੈਨੂੰ ਬੜਾ ਸਕੂਨ ਮਹਿਸੂਸ ਹੋਇਆ। ਮੈਨੂੰ ਇਸ ਤਰ੍ਹਾਂ ਲੱਗਾ ਕਿ ਮੈਂ ਖੁਦਾ ਦੇ ਨਾਲ ਇੱਕਮਿੱਕ ਹੋ ਗਿਆ ਹਾਂ। ਪਰਮੇਸ਼ਵਰ ਦੇ ਨਾਲ ਮੇਰੀ ਇੱਕਮਿੱਕਤਾ ਦਾ ਅਹਿਸਾਸ ਮੈਨੂੰ ਪਹਿਲਾਂ ਦੂਸਰੇ ਚਰਚ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦਾ ਅਹਿਸਾਸ ਜਿਹੜਾ ਸੀ ਉਹ ਨਹੀਂ ਹੋਇਆ। ਸੋ ਉਹਨਾਂ ਨੇ ਮੈਨੂੰ ਖੁਦਾ ਦੇ ਨਾਲ ਜੋੜਿਆ ਔਰ ਮੈਂ ਅੱਗੇ ਵੱਧਦਾ ਗਿਆ।
ਮੌਜੂਦਾ ਸਮੇਂ ਦੇ ਵਿੱਚ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਵੇਰਕਾ ਵਿੱਚ ਪਾਰਟ ਟਾਈਮ ਅਸਿਸਟੈਂਟ ਪ੍ਰੋਫੈਸਰ ਦੀ ਜੋਬ ਕਰ ਰਿਹਾ ਹਾਂ ਔਰ ਇਸ ਸਮੇਂ ਦੇ ਦੌਰਾਨ ਖੁਦਾ ਨੇ ਮੇਰੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ ਹੈ। ਮੈਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਜਾਂ ਘਟੀ ਨਹੀਂ ਹੈ। ਮੇਰਾ ਇਹ ਦ੍ਰਿੜ ਵਿਸ਼ਵਾਸ ਹੈ ਕਿ ਪਰਮੇਸ਼ੁਰ ਉੱਤੇ ਭਰੋਸਾ ਕਰਨ ਵਾਲੇ ਲੋਕਾਂ ਦੀਆਂ ਪਰਮੇਸ਼ੁਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦਾ ਹੈ। ਕਈ ਵਾਰੀ ਇਨਸਾਨ ਹੁੰਦਿਆਂ ਹੋਇਆਂ ਅਸੀਂ ਪਰਮੇਸ਼ੁਰ ਦੇ ਨਾਲ ਕਈ ਤਰ੍ਹਾਂ ਦੇ ਗਿਲੇ ਜਾਂ ਸ਼ਿਕਵੇ ਕਰਦੇ ਹਾਂ, ਪਰ ਉਸਨੇ ਸਾਡੇ ਵਾਸਤੇ ਕੁਝ ਬਿਹਤਰ ਸੋਚਿਆ ਹੁੰਦਾ ਹੈ। ਮੈਂ ਖੁਦਾ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ PhD ਦੀ ਡਿਗਰੀ ਨਾਲ ਬਲੈਸ ਕੀਤਾ ਹੈ। ਜਿਸ ਤਰ੍ਹਾਂ ਖੁਦਾ ਨੇ ਮੇਰੀ ਪੜ੍ਹਨ ਦੇ ਵਿੱਚ ਮਦਦ ਕੀਤੀ ਹੈ, ਮੇਰੀ ਇਹ ਦਿਲੀ ਇੱਛਾ ਹੈ ਕਿ ਹਰ ਇਨਸਾਨ ਜਿਹੜਾ ਪੜ੍ਹਨਾ ਚਾਹੁੰਦਾ ਹੈ ਉਹ ਪਰਮੇਸ਼ੁਰ ਦੇ ਨਾਲ ਜੁੜਿਆ ਰਹੇ। ਜੇ ਪਰਮੇਸ਼ੁਰ ਦੇ ਨਾਲ ਜੁੜਿਆ ਰਹੇਗਾ ਤਾਂ ਖੁਦਾ ਉਹਨੂੰ ਜ਼ਰੂਰ ਅੱਗੇ ਵਧਾਵੇਗਾ। ਸੋ ਇਸ ਉਦੇਸ਼ ਨੂੰ ਹੀ ਲੈ ਕੇ ਮੈਂ ਆਪਣੇ ਪਿੰਡ ਦੇ ਬੱਚਿਆਂ ਨੂੰ 1 ਘੰਟਾ ਬਿਨਾਂ ਕਿਸੇ ਪੈਸੇ ਦੇ ਫਰੀ ਜਿਹੜੀ ਹੈ ਸੇਵਾ ਕਰਦਾ ਹਾਂ, ਫਰੀ ਪੜ੍ਹਾਉਂਦਾ ਹਾਂ। ਔਰ ਮੇਰੀ ਇਹ ਦਿਲੀ ਇੱਛਾ ਹੈ ਕਿ ਮੇਰੇ ਇਸ ਮੈਸੇਜ ਤੋਂ, ਮੇਰੇ ਇਸ ਸੰਦੇਸ਼ ਤੋਂ ਪਿੰਡ ਦੇ ਲੋਕ ਜਾਂ ਹੋਰ ਜਿਹੜੇ ਪੜ੍ਹਨ ਵਾਲੇ ਬੱਚੇ ਹਨ ਉਹ ਸਿੱਖਿਆ ਲੈ ਕੇ ਅੱਗੇ ਵਧਣ। ਜੇ ਉਹਨਾਂ ਦੇ ਮਨ ਵਿੱਚ ਇੱਛਾ ਹੈ, ਖੁਦਾ ਦੇ ਨਾਲ ਉਹ ਜੁੜੇ ਹੋਏ ਹਨ, ਪਰਮੇਸ਼ੁਰ ਉਹਨਾਂ ਦੀ ਮਦਦ ਜ਼ਰੂਰ ਕਰੇਗਾ। ਔਰ ਇਸ ਤੋਂ ਇਲਾਵਾ ਮੈਂ ਆਪਣੇ ਚਰਚ ਦੇ ਨਾਲ ਵੀ ਜੁੜਿਆ ਹੋਇਆ ਹਾਂ। ਚਰਚ ਦੇ ਵਿੱਚ ਤਲੀਮ ਦੀਆਂ ਕਲਾਸਾਂ ਦੇ ਵਿੱਚ ਇੱਕ ਅਧਿਆਪਕ ਦੇ ਤੌਰ 'ਤੇ ਵੀ ਮੈਂ ਉਹਨਾਂ ਨੂੰ ਧਾਰਮਿਕ ਸਿੱਖਿਆ ਦਿੰਦਾ ਹਾਂ। ਔਰ ਇਸ ਸਭ ਦੇ ਨਾਲ ਮੈਨੂੰ ਬਹੁਤ ਸਕੂਨ ਮਿਲਦਾ ਹੈ। ਮੈਨੂੰ ਕਿਸੇ ਵੀ ਕਿਸਮ ਦੀ ਕੋਈ ਥਕਾਵਟ ਜਾਂ ਕਿਸੇ ਵੀ ਕਿਸਮ ਦੀ ਕੋਈ ਜਿਹੜੀ ਹੈ ਪਰੇਸ਼ਾਨੀ ਨਹੀਂ ਹੁੰਦੀ। ਮੇਰੀ ਖੁਦਾ ਦੇ ਅੱਗੇ ਬੇਨਤੀ ਹੈ ਕਿ ਜਿਸ ਤਰ੍ਹਾਂ ਪਰਮੇਸ਼ੁਰ ਨੇ ਮੈਨੂੰ ਅੱਗੇ ਵਧਾਇਆ ਹੈ, ਹਰ ਪੜ੍ਹਨ ਵਾਲੇ ਨੂੰ, ਹਰ ਵਿਸ਼ਵਾਸੀ ਨੂੰ ਪਰਮੇਸ਼ੁਰ ਇਸੇ ਤਰ੍ਹਾਂ ਹੀ ਵਧਾਏ ਔਰ ਕਾਮਯਾਬੀ ਦੇ। ਮੈਂ ਧੰਨਵਾਦ ਕਰਦਾ ਹਾਂ ਪ੍ਰਾਰਥਨਾ ਭਵਨ TV ਦਾ, ਜਿਨ੍ਹਾਂ ਨੇ ਮੈਨੂੰ ਆਪਣੇ ਇਸ ਚੈਨਲ ਦੇ ਦੁਆਰਾ ਲੋਕਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਔਰ ਮੇਰੀ ਇਸ ਗਵਾਹੀ ਨੂੰ, ਖੁਦਾ ਦੀ ਵੱਡੀ ਜਿਹੜੀ ਗਵਾਹੀ ਹੈ ਮੇਰੀ ਜ਼ਿੰਦਗੀ ਵਿੱਚ ਹੋਈ, ਉਸ ਨੂੰ ਤੁਹਾਡੇ ਨਾਲ ਸਾਂਝਿਆਂ ਕਰਨ ਦਾ ਮੌਕਾ ਦਿੱਤਾ। ਮੇਰੀ ਇਹ ਦਿਲੀ ਪ੍ਰਾਰਥਨਾ ਹੈ ਕਿ ਪ੍ਰਾਰਥਨਾ ਭਵਨ TV ਖੁਦਾ ਦੀ ਸੇਵਕਾਈ ਦੇ ਵਿੱਚ ਅੱਗੇ ਵੱਧਦਾ ਜਾਵੇ, ਪਰਮੇਸ਼ੁਰ ਦੇ ਕੰਮਾਂ ਨੂੰ ਅੱਗੇ ਵਧਾਵੇ ਔਰ ਪਰਮੇਸ਼ੁਰ ਇਹਨਾਂ ਨੂੰ ਆਪਣੀ ਆਸ਼ੀਸ਼ ਔਰ ਬਰਕਤ ਨਾਲ ਬਲੈਸ ਕਰੇ। ਆਜ ਖੁਦਾ ਕੀ ਦਇਆ ਔਰ ਬਰਕਤ ਅਮਾਨਤ ਮਸੀਹ ਤਥਾ ਉਸਕੇ ਪਰਿਵਾਰ ਪਰ ਭਰਪੂਰ ਹੈ। ਸਾਰਿਆਂ ਨੂੰ ਯਿਸੂ ਮਸੀਹ ਦੀ